ਫਤਿਹ ਦੀ ਸਾਂਝ ਸਾਰੀ ਸੰਗਤ ਨਾਲ ਜਿਹੜੀ ਕਿ ਟਰਬਨ ਟਰੈਵਲਰ ਦੀ ਸਪਿਰਿਚੁਅਲ ਜਰਨੀ ਪੀਟੀਸੀ ਦੇ ਸਾਰੇ ਚੈਨਲਾਂ ਤੇ ਵੇਖਦੀ ਹੈਗੀ। ਇਸ ਵਕਤ ਵੱਜ ਰਹੇ ਨੇ ਦੁਪਹਿਰ ਦੇ 2 ਤੇ ਅਸੀਂ ਚਾਲੇ ਪਾ ਚੁੱਕੇ ਹੈਗੇ ਆ ਕੁਰੂਕਸ਼ੇਤਰ ਜਾਣ ਵਾਸਤੇ। ਕੁਰੂਕਸ਼ੇਤਰ ਕਰਨਾਲ ਤੋਂ ਤਕਰੀਬਨ 1 ਘੰਟੇ ਦਾ ਰਸਤਾ ਹੈਗਾ, 40 ਕਿਲੋਮੀਟਰ ਦਾ ਸਫ਼ਰ। ਤੇ ਉੱਥੇ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ 2 ਗੁਰਦੁਆਰੇ ਨੇ ਜਿਹੜੇ ਇਤਿਹਾਸਿਕ ਨੇ। ਅਸੀਂ ਦੋਨੋਂ ਸਥਾਨ ਤੇ ਜਾਵਾਂਗੇ ਤੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਕੁਰੂਕਸ਼ੇਤਰ ਦੇ ਬਾਰੇ ਜੇ ਮੰਨਿਆ ਜਾਂਦਾ ਹੈਗਾ ਕਿ ਕੁਰੂਕਸ਼ੇਤਰ ਵਾਹਿਦ ਕੱਲਾ ਇੱਕ ਐਸਾ ਸਥਾਨ ਹੈ ਜਿੱਥੇ ਕਿ ਸਾਡੇ 10 ਗੁਰੂਆਂ ਦੇ ਵਿੱਚੋਂ 9 ਗੁਰੂਆਂ ਦੀ ਉੱਥੇ ਚਰਨ ਛੋਹ ਪ੍ਰਾਪਤ ਹੈ। ਮਨ ਤੇ ਮੇਰਾ ਬੜਾ ਕਰਦਾ ਹੈ ਕਿ ਉਹ ਸਾਰੇ ਸਥਾਨ ਜਿੱਥੇ 9 ਗੁਰੂ ਸਾਡੇ ਆਏ ਨੇ ਉਹਨੂੰ ਸਾਰਿਆਂ ਗੁਰਦੁਆਰਿਆਂ ਦੇ ਦਰਸ਼ਨ ਕਰੀਏ ਤੇ ਆਪ ਜੀ ਨੂੰ ਕਰਵਾਈਏ। ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਉਹ ਸਾਰੇ 9 ਦੇ 9 ਗੁਰਦੁਆਰੇ ਉਹਨਾਂ ਦੇ ਦਰਸ਼ਨ ਕਰਵਾਈਏ। जप गोविंद गोपाल लाल, राम नाम सिमर तू जीवै, फिर ना खाई महाकाल। ਹੁਣ ਅਸੀਂ ਆਪ ਪੁੱਜੇ ਹਾਂ ਇਸ ਵਕਤ ਕੁਰੂਕਸ਼ੇਤਰ, ਜਿਹੜਾ ਕਿ ਹਰਿਆਣਾ ਵਿੱਚ ਹੈ। ਦਿੱਲੀ ਤੋਂ ਤਕਰੀਬਨ 154 ਕਿਲੋਮੀਟਰ ਦੂਰ, ਜਿਹਨੂੰ ਪੁੱਜਣ ਵਿੱਚ ਘੱਟ ਤੋਂ ਘੱਟ 3 ਘੰਟੇ ਲੱਗਦੇ ਨੇ। ਜਿਸ ਸਥਾਨ ਤੇ ਅਸੀਂ ਖਲੋਤੇ ਹੈਗੇ ਹਾਂ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਸਿੱਧਵਟੀ ਪਹਿਲੀ ਪਾਤਸ਼ਾਹੀ। ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਵਿਖੇ ਸਨ 1515 ਈਸਵੀ ਵਿੱਚ ਇੱਥੇ ਆਏ ਸੀਗੇ। ਉਸ ਦਿਨ ਸੂਰਜ ਗ੍ਰਹਿਣ ਦਾ ਦਿਹਾੜਾ ਸੀਗਾ। ਇੱਥੇ ਆ ਕੇ ਮਹਾਰਾਜ ਨੇ ਕਰਮ ਕਾਂਡਾਂ ਦੇ ਖਿਲਾਫ ਉਪਦੇਸ਼ ਦਿੱਤੇ। ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ ਤੇ ਇਹਦਾ ਇਤਿਹਾਸ ਦੱਸਦੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਆ ਕੇ ਕੀ ਉਪਦੇਸ਼ ਦਿੱਤੇ ਸੀ। ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ, ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ। ਬਖਸ਼ ਦੇਵੀ ਮੇਰੇ, ਬਖਸ਼ ਦੇਵੀ ਮੇਰੇ, ਬਖਸ਼ ਦੇਵੀ ਮੇਰੇ ਤੂੰ ਗੁਨਾਹ ਬਾਬਾ ਨਾਨਕਾ। ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ, ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ। ਸਤਿਗੁਰੂ ਨਾਨਕ ਧੰਨ ਗੁਰੂ ਨਾਨਕ, ਸਤਿਗੁਰੂ ਨਾਨਕ ਧੰਨ ਗੁਰੂ ਨਾਨਕ। ਇਹ ਪਾਵਨ ਸਥਾਨ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਸਿੱਧਵਟੀ ਕੁਰੂਕਸ਼ੇਤਰ ਹਰਿਆਣਾ ਸਟੇਟ ਭਾਰਤ ਵਿਖੇ ਹੈ। ਇਸ ਪਾਵਨ ਅਸਥਾਨ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਰਨ ਪਾ ਕੇ ਇਸ ਅਸਥਾਨ ਨੂੰ ਪਵਿੱਤਰ ਕੀਤਾ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੂਰਜ ਗ੍ਰਹਿਣ ਦੇ ਸਮੇਂ ਇੱਥੇ ਪਧਾਰੇ। ਇਹ ਕੁਰੂਕਸ਼ੇਤਰ ਸ਼ਹਿਰ ਪੁਰਾਤਨ ਸਮੇਂ ਤੋਂ ਹਿੰਦੂ ਮਤ ਦੀ ਇੱਥੇ ਆਸਥਾ ਜੁੜੀ ਹੋਈ ਹੈ। ਇੱਥੇ ਬਹੁਤ ਜ਼ਿਆਦਾ ਮੰਦਿਰ ਹਨ। ਇੱਥੇ ਬਹੁਤ ਵਿਸ਼ਾਲ ਸਰੋਵਰ, ਜਿਸ ਨੂੰ ਬ੍ਰਹਮ ਸਰੋਵਰ ਆਖਿਆ ਜਾਂਦਾ ਹੈ, ਉੱਥੇ ਸੂਰਜ ਗ੍ਰਹਿਣ ਤੇ ਬੜਾ ਭਾਰੀ ਮੇਲਾ ਲੱਗਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਚਾਰ ਮਿਸ਼ਨ ਦਾ ਇਹ ਇੱਕ ਬੜਾ ਹੀ ਨਵੇਕਲਾ ਤਰੀਕਾ ਸੀ ਕਿ ਜਿੱਥੇ ਬਹੁਤ ਜ਼ਿਆਦਾ ਲੋਕਾਂ ਦਾ ਇਕੱਠ ਹੁੰਦਾ ਤਾਂ ਸਤਿਗੁਰੂ ਉੱਥੇ ਸੱਚ ਦਾ ਸੰਦੇਸ਼ ਦਿੰਦੇ, ਤਾਂ ਕਿ ਬਹੁਤ ਲੋਕਾਂ ਤੱਕ ਸੱਚ ਦੀ ਆਵਾਜ਼ ਪਹੁੰਚ ਸਕੇ। ਗੁਰੂ ਜੀ ਨੇ ਬ੍ਰਹਮ ਸਰੋਵਰ ਦੇ ਕੰਢੇ ਦੇ ਡੇਰਾ ਲਗਾਇਆ ਤੇ ਹਿੰਦੂ ਜਗਤ ਦੇ ਪ੍ਰਸਿੱਧ ਨਿਯਮ ਕਿ ਸੂਰਜ ਗ੍ਰਹਿਣ ਦੇ ਵਕਤ ਅੱਗ ਜਲਾ ਕੇ ਖਾਣਾ ਨਹੀਂ ਖਾਈਦਾ, ਉਹਦਾ ਉਲੰਘਣ ਕੀਤਾ ਤੇ ਗੁਰੂ ਦਾ ਲੰਗਰ ਸ਼ੁਰੂ ਕੀਤਾ। ਆਪ ਸਭ ਨੂੰ ਪਤਾ ਹੈ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਇਹ ਭ੍ਰਮ ਭ੍ਰਾਂਤੀਆਂ ਤੇ ਕਰਮ ਕਾਂਡਾਂ ਨੂੰ ਸਮਾਪਤ ਕਰਨ ਵਾਸਤੇ ਹੀ ਹੋਇਆ ਸੀ ਤੇ ਉਸੇ ਦਾ ਉਪਦੇਸ਼ ਦੇਣ ਵਾਸਤੇ ਗੁਰੂ ਨਾਨਕ ਦੇਵ ਜੀ ਸੂਰਜ ਗ੍ਰਹਿਣ ਦੇ ਵਕਤ ਇੱਥੇ ਆਏ। ਇੱਥੇ ਦੇ ਰਾਜਾ ਦਾ ਭੇਟ ਕੀਤਾ ਹੋਇਆ ਮਰਗ ਦਾ ਮਾंस ਉਹਨਾਂ ਨੇ ਬਰਤਨ ਵਿੱਚ ਪਕਾਇਆ, ਐਸਾ ਇਤਿਹਾਸਕਾਰ ਦੱਸਦੇ ਨੇ। ਲੇਕਿਨ ਉਹਨੂੰ ਪਰੋਸਣ ਦੇ ਵਕਤ ਉਹ ਪ੍ਰਸ਼ਾਦ ਖੀਰ ਪ੍ਰਸ਼ਾਦ ਵਿੱਚ ਬਦਲ ਗਿਆ। ਮਾंस ਖਾਣਾ ਜਾਂ ਨਾ ਖਾਣਾ ਇਹ ਬਹਿਸ ਦਾ ਵਿਸ਼ਾ ਹੈਗਾ, ਜਿਹਦੇ ਅਗੇਂਸਟ ਉਹਨਾਂ ਨੇ ਬਹੁਤ ਸਾਰੀ ਗੱਲਾਂ ਦੱਸੀਆਂ ਲੋਕਾਂ ਨੂੰ ਤੇ ਸਮਝਾਇਆ
ਕਿ ਮਾਸ ਖਾਣਾ ਜਾਂ ਨਾ ਖਾਣਾ ਇਹ ਜ਼ਿਆਦਾ ਇੰਪੋਰਟੈਂਟ ਨਹੀਂ ਹੈਗਾ। ਇੰਪੋਰਟੈਂਟ ਹੈਗਾ ਗੁਰੂ ਦੀ ਦੱਸੀਆਂ ਵੀਆਂ ਗੱਲਾਂ ਮੰਨਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਚਾਰੇ ਹੋਏ ਬਚਨ ਮਾਸ ਮਾਸ ਕਰ ਮੂਰਖ ਝਗੜੇ ਗੁਰੂ ਗ੍ਰੰਥ ਸਾਹਿਬ ਦੇ ਅੰਗ 1299 1 2 8 9 ਤੇ ਅੰਕਿਤ ਹੈ। ਉਸ ਵਕਤ ਨਾਨੂ ਨਾਂ ਦਾ ਇੱਕ ਪੰਡਿਤ ਹੋਇਆ ਕਰਦਾ ਸੀਗਾ, ਜਿਹੜਾ ਕਿ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਹਾਜ਼ਰ ਹੋਇਆ। ਉਹਨੇ ਗੁਰੂ ਜੀ ਦੇ ਚਰਨ ਸਪਰਸ਼ ਕਰਕੇ ਵਿਵੇਕ ਤੇ ਬੁੱਧੀ ਦੀ ਪ੍ਰਾਪਤੀ ਕੀਤੀ, ਐਸਾ ਇਤਿਹਾਸਕਾਰ ਦੱਸਦੇ ਨੇ। ਧੰਨ ਗੁਰੂ ਨਾਨਕ ਨਾਨੂ ਪੰਡਿਤ ਨੇ ਵੇਦ ਵਿਆਸ ਦੇ ਭਵਿਸ਼ਯਤ ਵਾਕ ਕਲਯੁਗ ਬੇਦੀ ਬੰਸੇਜ ਨਾਨਕ ਦੇ ਅਨੁਸਾਰ ਗੁਰੂ ਜੀ ਨੂੰ ਕਲਯੁਗ ਦਾ ਅਵਤਾਰ ਦੱਸਿਆ। ਇਸ ਸਥਾਨ ਤੇ ਇਸ ਵਕਤ ਗੁਰਦੁਆਰਾ ਪਹਿਲੀ ਪਾਤਸ਼ਾਹੀ ਸੁਸ਼ੋਭਿਤ ਹੈ, ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੈ। ਭਟਕੀ ਦੁਨੀਆ ਨੂੰ ਰਾਹ ਤੂੰ ਹੀ ਪਾਇਆ ਏ, ਰਾਹ ਤੂੰ ਹੀ ਪਾਇਆ ਏ, ਤੂੰ ਹੀ ਦਿਸਦਾ ਏ, ਤੂੰ ਹੀ। ਸੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਇੱਥੇ ਉਸ ਸਮੇਂ ਆਏ ਜਦੋਂ ਬਹੁਤ ਦੂਰ ਤੋਂ ਲੋਕ ਇੱਥੇ ਜੁੜੇ ਸਨ। ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋ ਇੱਕ ਅਕਾਲ ਪੁਰਖ ਨਾਲ ਜੋੜਨ ਦਾ ਮਿਸ਼ਨ ਸੀ, ਉਸ ਦੇ ਮੁਤਾਬਕ ਸਤਿਗੁਰਾਂ ਨੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦਿੱਤਾ, ਗਿਆਨ ਦੀ ਸੋਝੀ ਦਿੱਤੀ, ਸੱਚ ਦੇ ਮਾਰਗ ਤੇ ਚਲਾਇਆ। ਇਹ ਅਸਥਾਨ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਯਾਦ ਵਿੱਚ ਬੜੇ ਪੁਰਾਣੇ ਸਮੇਂ ਤੋਂ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ। ਜਿਵੇਂ ਜਿਵੇਂ ਸਿੱਖ ਸੰਗਤਾਂ ਵਧੀਆਂ, ਕਿਉਂਕਿ ਸਨ 1947 ਵਿੱਚ ਜੋ ਦੇਸ਼ ਦੀ ਵੰਡ ਹੋਈ ਅਤੇ ਪੱਛਮੀ ਪੰਜਾਬ ਪਾਕਿਸਤਾਨ ਤੋਂ ਜੋ ਬਹੁਤ ਜ਼ਿਆਦਾ ਸਿੱਖ ਪਰਿਵਾਰ ਇਸ ਇਲਾਕੇ ਵਿੱਚ ਆਬਾਦ ਹੋਏ, ਤਾਂ ਸੰਗਤਾਂ ਦੇ ਵਧਣ ਕਰਕੇ ਇੱਥੇ ਸੰਗਤਾਂ ਨੇ ਫਿਰ ਬਾਅਦ ਵਿੱਚ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਇੱਥੇ ਇਹ ਬਹੁਤ ਵੱਡੀ ਇਮਾਰਤ ਤਾਮੀਰ ਕੀਤੀ। ਤਾਂ ਇੱਥੇ ਬਹੁਤ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਆਗਮਨ ਪੁਰਬ ਤੇ ਇੱਥੇ ਭਾਰੀ ਮੇਲਾ ਲੱਗਦਾ ਹੈ। ਨਗਰ ਕੀਰਤਨ ਦਾ ਵੀ ਆਯੋਜਨ ਕੀਤਾ ਜਾਂਦਾ ਹੈ। ਸਮੂਹ ਇਲਾਕੇ ਦੀ, ਇਸ ਸ਼ਹਿਰ ਦੀ ਅਤੇ ਆਲੇ ਦੁਆਲੇ ਦੀ ਸੰਗਤ ਭਾਰੀ ਸਹਿਯੋਗ ਕਰਦੀ ਹੈ। ਤਾਂ ਹੁਣ ਮੌਜੂਦਾ ਸਮੇਂ ਜੋ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੇ ਮੁਤਾਬਕ ਚੱਲ ਰਿਹਾ ਹੈ। ਇਸ ਕੁਰੂਕਸ਼ੇਤਰ ਸ਼ਹਿਰ ਵਿਖੇ ਹੋਰ ਵੀ ਗੁਰਦੁਆਰਾ ਸਾਹਿਬਾਨ ਹਨ, ਬਾਕੀ ਸਤਿਗੁਰਾਂ ਦੀ ਯਾਦ ਵਿੱਚ ਵੀ, ਕਿਉਂਕਿ ਇੱਥੇ 8 ਗੁਰੂ ਸਾਹਿਬਾਨਾਂ ਨੇ ਆਪਣੇ ਚਰਨ ਪਾਏ ਨੇ। ਇਸ ਅਸਥਾਨ ਦੇ ਦਰਸ਼ਨ ਪਾ ਕੇ ਸੰਗਤਾਂ ਸਤਿਗੁਰ ਦੀ ਅਸੀਸ ਤੇ ਬਖਸ਼ੀਸ਼ ਪ੍ਰਾਪਤ ਕਰਦੀਆਂ ਨੇ। ਸੋ ਸਮੂਹ ਦੇਸ਼ ਵਿਦੇਸ਼ ਵਿੱਚ ਜੋ ਸੰਗਤਾਂ ਸੁਣ ਰਹੀਆਂ ਨੇ, ਸਭ ਸੰਗਤਾਂ ਦੇ ਅੱਗੇ ਇਹ ਸਾਡੀ ਬੇਨਤੀ ਹੈ ਕਿ ਜਦੋਂ ਵੀ ਸਤਿਗੁਰੂ ਸਮਾਂ ਬਖਸ਼ਣ, ਤਾਂ ਜਦੋਂ ਵੀ ਆਪ ਜੀ ਇਸ ਨਗਰ ਕੁਰੂਕਸ਼ੇਤਰ ਵਿਖੇ ਆਓ ਤਾਂ ਇਹਨਾਂ ਸਾਰੇ ਗੁਰੂ ਸਾਹਿਬਾਨਾਂ ਦੇ ਸਥਾਨਾਂ ਦੇ ਦਰਸ਼ਨ ਕਰੋ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਇਤਿਹਾਸਿਕ ਸਥਾਨ ਗੁਰਦੁਆਰਾ ਸਿੱਧਵੱਟੀ। ਇਸ ਸਥਾਨ ਦੇ ਦਰਸ਼ਨ ਕਰਨ ਤੋਂ ਉਪਰੰਤ ਹੁਣ ਅਸੀਂ ਚਲੇ ਹਾਂ ਗੁਰਦੁਆਰਾ ਸਾਹਿਬ 6ਵੀਂ ਪਾਤਸ਼ਾਹੀ, ਜਿੱਥੇ ਰਾਤ ਉਸੇ ਵਿਸ਼ਰਾਮ ਕਰਾਂਗੇ। ਕੱਲ ਸਵੇਰੇ ਤੁਹਾਨੂੰ ਇੱਕ ਹੋਰ ਨਵੇਂ ਸਥਾਨ ਦੇ ਦਰਸ਼ਨ ਕਰਾਵਾਂਗੇ। ਅਸੀਂ ਆਏ ਸੀ ਇੱਥੇ ਖਾਲੀ 2 ਸਥਾਨ ਜਿਹੜੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੇ ਉਹ ਕਰਨ ਵਾਸਤੇ, ਲੇਕਿਨ ਮੈਨੂੰ ਲੱਗਦਾ ਹੈ ਇੱਥੇ ਜਿਤਨੇ ਵੀ ਸਥਾਨ ਜਿਹੜੇ ਕਿ ਸਾਨੂੰ ਦੱਸੇ ਗਏ ਨੇ, ਸ਼ਾਇਦ 7 ਜਾਂ 8 ਪਾਤਸ਼ਾਹੀਆਂ ਦੇ, ਉਹ ਸਾਰੇ ਸਥਾਨ ਅਸੀਂ ਕਵਰ ਕਰਾਂਗੇ ਤੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਤਦ ਤੱਕ ਤੁਸੀਂ ਵੇਖਦੇ ਰਹੋ ਟਰਬਨ ਟਰੈਵਲਰ ਦੀ ਸਪਿਰਿਚੁਅਲ ਜਰਨੀ ਔਨ PTC ਨੈਟਵਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ, ਬਖਸ਼ ਦੇਵੀ ਮੇਰੇ, ਬਖਸ਼ ਦੇਵੀ ਮੇਰੇ, ਬਖਸ਼ ਦੇਵੀ ਮੇਰੇ ਤੂੰ ਗੁਨਾਹ ਬਾਬਾ ਨਾਨਕਾ। ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ।